ऑलराइट सो ਅੱਜ ਦੀ ਇਸ ਵੀਡੀਓ ਵਿੱਚ ਅਸੀਂ ਗੱਲ ਕਰਨ ਜਾ ਰਹੇ ਜੀ ਮੰਥਲੀ ਐਕਸਪੈਂਸਿਸ ਬਾਰੇ, ਯਾਨੀ ਕਿ ਕੈਨੇਡਾ ਦੇ ਵਿੱਚ ਰਹਿੰਦੇ ਹੋਏ ਮੇਰੇ ਮੰਥਲੀ ਐਕਸਪੈਂਸਿਸ ਕਿੰਨੇ ਹਨ, ਕਿਹੜੀ ਚੀਜ਼ਾਂ ਜਿਹੜੀ ਕਿ ਕੰਟਰੀਬਿਊਟ ਕਰਦੀਆਂ ਮੇਰੇ ਮੰਥਲੀ ਖਰਚਿਆਂ ਦੇ ਵੱਲ। ਐਂਡ ਉਹਦੇ ਨਾਲ ਮੈਂ ਤੁਹਾਨੂੰ ਇਹ ਵੀ ਦੱਸੂਗਾ ਕਿ ਨਿਊ ਕਮਰ ਦਾ ਜਿਹੜਾ ਕਿ ਨਵਾਂ ਬੰਦਾ ਇੱਥੇ ਲੈਂਡ ਹੁੰਦਾ ਔਨ ਐਵਰੇਜ ਉਹਦਾ ਖਰਚਾ ਕੀ ਹੁੰਦਾ, ਭਾਵੇਂ ਉਹ ਗੱਡੀ ਰੱਖੇ ਜਾਂ ਨਾ ਰੱਖੇ। ਸੋ ਇਹ ਵੀਡੀਓ ਤੁਹਾਡੇ ਲਈ ਹੈਲਪਫੁਲ ਹੋਣ ਵਾਲੀ ਅਗਰ ਤੁਸੀਂ ਕੈਨੇਡਾ ਆਉਣ ਦਾ ਪਲਾਨ ਕਰ ਰਹੇ ਹੋ। ਸੋ ਵਿਦਆਊਟ ਵੇਸਟਿੰਗ ਮਚ ਟਾਈਮ ਲੈਟਸ ਸਟਾਰਟ ਦ ਵੀਡੀਓ। ਸੋ ਸਾਡੀ ਲਿਸਟ ਜਿਹੜੀ ਸਭ ਤੋਂ ਪਹਿਲੀ ਚੀਜ਼ ਆ ਜਾਂਦੀ ਹੈ ਰੈਂਟ। ਤੁਹਾਡੇ ਜਿਹੜੇ ਮੰਥਲੀ ਐਕਸਪੈਂਸਿਸ ਆ ਉਹਦਾ ਕਾਫੀ ਵੱਡਾ ਇੱਕ ਪ੍ਰਪੋਰਸ਼ਨ ਹੁੰਦਾ। ਪਲੱਸ ਇਹ ਡਿਪੈਂਡ ਕਰਦਾ ਤੁਸੀਂ ਰਹਿੰਦੇ ਕਿੱਥੇ ਹੋ, ਕਿਆ ਤੁਸੀਂ ਸਿਟੀ ਦੇ ਬਾਹਰ ਰਹਿੰਦੇ ਹੋ ਜਾਂ ਫਿਰ ਤੁਸੀਂ ਕੋਰ ਡਾਊਨਟਾਊਨ ਦੇ ਵਿੱਚ ਰਹਿੰਦੇ ਹੋ, ਕਿਆ ਤੁਸੀਂ ਅਪਾਰਟਮੈਂਟ 'ਚ ਰਹਿੰਦੇ ਹੋ, ਬੇਸਮੈਂਟ 'ਚ ਰਹਿੰਦੇ ਹੋ, ਹਾਊਸ 'ਚ ਰਹਿੰਦੇ ਹੋ, ਕਿਆ ਤੁਸੀਂ ਆਪਣਾ ਪ੍ਰਾਈਵੇਟ ਕਮਰਾ ਲੈਂਦੇ ਹੋ ਜਾਂ ਫਿਰ ਕਿਸੇ ਨਾਲ ਸ਼ੇਅਰਿੰਗ ਦੇ ਵਿੱਚ ਰਹਿੰਦੇ ਹੋ। ਐਂਡ ਇੱਕ ਹੋਰ ਚੀਜ਼ ਜਿਹੜੀ ਇਹਦੇ ਵਿੱਚ ਐਡ ਆਨ ਕਰਨ ਵਾਲੀ ਹੈਗੀ ਯੂਟਿਲਿਟੀਜ਼। ਕਿਆ ਤੁਹਾਡੇ ਰੈਂਟ 'ਚ ਯੂਟਿਲਿਟੀਜ਼ ਇਨਕਲੂਡਡ ਆ, ਲਾਈਕ ਹੀਟ ਐਂਡ ਵਾਟਰ ਤਾਂ ਹਰ ਕਿਤੇ ਤੁਹਾਨੂੰ ਪਹਿਲਾਂ ਤੋਂ ਹੀ ਪ੍ਰੋਵਾਈਡਡ ਹੁੰਦਾ ਆ, ਬਟ ਕਈ ਜਗ੍ਹਾ 'ਤੇ ਤੁਹਾਨੂੰ ਇਲੈਕਟ੍ਰਿਸਿਟੀ ਦੇ ਖੁਦ ਪੇ ਕਰਨੇ ਪੈਂਦੇ। ਤੁਸੀਂ ਮੰਥਲੀ ਇਲੈਕਟ੍ਰਿਸਿਟੀ ਕਿੰਨੀ ਯੂਜ਼ ਕਰਦੇ ਹੋ, ਕਈ ਜਗ੍ਹਾ ਤੁਹਾਨੂੰ ਇੰਟਰਨੈਟ ਦੇ ਖੁਦ ਪੇ ਕਰਨੇ ਪੈਂਦੇ, ਕਈ ਜਗ੍ਹਾ 'ਤੇ ਤੁਹਾਨੂੰ ਲਾਂਡਰੀ ਦੇ ਖੁਦ ਪੇ ਕਰਨੇ ਪੈਂਦੇ। ਸੋ ਇਹ ਚੀਜ਼ਾਂ ਡਿਪੈਂਡ ਕਰਦੇ ਤੁਹਾਡੇ ਰੈਂਟ ਵਿੱਚ ਇਨਕਲੂਡਡ ਹੈ ਜਾਂ ਫਿਰ ਨਹੀਂ ਹੈ। ਹੁਣ ਅਗਰ ਤੁਸੀਂ ਟੋਰਾਂਟੋ ਆ ਰਹੇ ਹੋ, ਯਾਨੀ ਕਿ ਤੁਸੀਂ GTA ਦੇ ਵਿੱਚ ਰਹਿਣ ਵਾਲੇ ਹੋ, GTA ਰੀਜਨ ਦੇ ਵਿੱਚ ਮਿਸਿਸਾਗਾ, ਬਰੈਂਪਟਨ, ਟੋਰਾਂਟੋ, ਸਕਾਰਬਰੋ, ਇਹਨਾਂ ਕਿਸੇ ਸ਼ਹਿਰਾਂ ਦੇ ਵਿੱਚ, ਤੇ ਅਗਰ ਤੁਸੀਂ ਪ੍ਰਾਈਵੇਟ ਰੂਮ ਲੱਭੋਗੇ ਇੱਥੇ ਕਿ ਤੁਹਾਨੂੰ $600 ਤੋਂ $700 ਤੱਕ ਦੇਣੇ ਪੈਂਦੇ ਆ। ਪਲੱਸ ਅਗਰ ਤੁਹਾਡੇ ਕੋਲ ਗੱਡੀ ਹੈਗੀ ਹੈ, ਤੁਹਾਨੂੰ ਪਾਰਕਿੰਗ ਸਪੌਟ ਚਾਹੀਦਾ ਹੋਵੇਗਾ, ਦੈਨ ਫॉर ਸ਼ੋਰ ਤੁਹਾਨੂੰ $600-700 ਮੰਥਲੀ ਰੈਂਟ ਦੇ ਨਾਮ ਤੇ ਖਰਚਾ ਆਏਗਾ। ਬਟ ਅਗਰ ਤੁਸੀਂ ਕਹਿੰਦੇ ਹੋ ਮੈਂ ਸਟੂਡੈਂਟ ਆਇਆ, ਮੈਨੂੰ ਕੁਝ ਜ਼ਿਆਦਾ ਨਹੀਂ ਮਤਲਬ ਸਪੈਂਡ ਕਰਨੇ ਹੈਗੇ ਆ, ਮੈਨੂੰ ਸ਼ੇਅਰਿੰਗ 'ਚ ਦੇ ਦਿਓ, ਮੈਨੂੰ ਬੇਸਮੈਂਟ ਦੇ ਦਿਓ, ਆਈ ਡੋਂਟ ਕੇਅਰ, ਠੀਕ ਹੈ, ਬਸ ਮੈਨੂੰ ਸਸਤਾ ਚਾਹੀਦਾ, ਫਿਰ ਤੁਹਾਨੂੰ $300 ਤੋਂ $400 ਦੇ ਵਿੱਚ ਵੀ ਰੈਂਟ ਜਿਹੜਾ ਤੁਹਾਨੂੰ ਇੰਨੇ ਦੇ ਵਿੱਚ ਪੈ ਜਾਏਗਾ। ਬਟ ਹਾਂ, ਅਗਰ ਤੁਸੀਂ ਇੱਕ ਕਮਰਾ ਲੈਂਦੇ ਹੋ ਜਾਂ ਫਿਰ ਤੁਸੀਂ ਸ਼ੇਅਰਿੰਗ ਦੇ ਵਿੱਚ ਲੈਂਦੇ ਹੋ ਤਾਂ ਮੋਸਟ ਪ੍ਰੋਬਬਲੀ ਤੁਹਾਡੀ ਯੂਟਿਲਿਟੀਜ਼ ਇਨਕਲੂਡਡ ਹੋਣ ਵਾਲੀਆਂ। ਬਟ ਅਗਰ ਤੁਸੀਂ ਡਿਸਾਈਡ ਕਰਦੇ ਹੋ ਵੀ ਮੈਂ ਇੱਕ ਹਾਊਸ ਲੀਜ਼ ਕਰਨਾ ਵਾ, ਠੀਕ ਹੈ ਜੀ, ਜਾਂ ਮੈਂ ਇੱਕ ਅਪਾਰਟਮੈਂਟ ਲੀਜ਼ ਕਰਨਾ, ਫਿਰ ਯੂਟਿਲਿਟੀਜ਼ ਕਦੇ ਵੀ ਇਨਕਲੂਡਡ ਨਹੀਂ ਹੋਣ ਵਾਲੀਆਂ। ਯੂ ਵਿਲ ਹੈਵ ਟੂ ਪੇ ਫਰੋਮ ਯੋਰ ਓਨ ਪੋਕਟ। ਤੁਸੀਂ ਇੰਟਰਨੈਟ ਕਿੰਨਾ ਯੂਜ਼ ਕਰਦੇ ਹੋ, ਤੁਸੀਂ ਇਲੈਕਟ੍ਰਿਸਿਟੀ ਕਿੰਨੀ ਯੂਜ਼ ਕਰਦੇ ਹੋ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਖੁਦ ਤੋਂ ਪੇ ਕਰਨੀਆਂ ਪੈਣੀਆਂ। ਬਟ ਹਾਂ, ਅਗਰ ਤੁਸੀਂ ਇੱਕ ਰੂਮ ਲੈ ਰਹੇ ਹੋ ਪ੍ਰਾਈਵੇਟ ਜਾਂ ਸ਼ੇਅਰਡ, ਮੋਸਟ ਪ੍ਰੋਬਬਲੀ ਤੁਹਾਨੂੰ ਉਹਦੇ ਲਈ ਯੂਟਿਲਿਟੀਜ਼ ਇਨਕਲੂਡਡ ਹੀ ਆਉਣ ਵਾਲੀਆਂ ਤੁਹਾਡੇ ਰੈਂਟ ਦੇ ਵਿੱਚ। ਸੋ ਅਗਲਾ ਜਿਹੜਾ ਆਪਣਾ ਜੀ ਪੁਆਇੰਟ ਹੈਗਾ ਫੂਡ ਦਾ। ਹੁਣ ਫੂਡ ਦੇ ਵਿੱਚ ਆ ਜਾਂਦਾ ਜੀ ਗਰੋਸਰੀ ਪਲੱਸ ਫਾਸਟ ਫੂਡ। ਹੁਣ ਗਰੋਸਰੀ ਹੁੰਦੀ ਜਿਹੜੀ ਤੁਸੀਂ ਮੰਥਲੀ ਆਪਣਾ ਰਾਸ਼ਨ ਪਾਣੀ ਲੈ ਕੇ ਆਉਂਦੇ ਹੋ, ਘਰੇ ਆ ਕੇ ਤੁਸੀਂ ਦਾਲ ਸਬਜ਼ੀ ਰੋਟੀ ਬਣਾਉਂਦੇ ਹੋ, ਸਭ ਕੁਝ ਖਾਂਦੇ ਹੋ। ਹੁਣ ਇਹਦਾ ਟੂ ਬੀ ਓਨੈਸਟ ਇੱਕ ਮਹੀਨੇ ਦਾ ਇੱਕ ਇਨਸਾਨ ਦਾ ਜਿਹੜਾ ਖਰਚਾ ਆਉਂਦਾ ਉਹ $150 ਤੋਂ $200 ਤਾਂ ਹੁੰਦਾ ਹੀ ਆ, ਠੀਕ ਹੈ। ਹੁਣ ਮੈਂ YouTube 'ਤੇ ਕਈ ਲੋਕ ਸੁਣੇ ਜਿਹੜੇ ਕਲੇਮ ਕਰਦੇ ਨੇ $60 ਦੇ ਵਿੱਚ ਗਰੋਸਰੀ ਨਿਕਲ ਜਾਂਦੀ। ਆਈ ਡੋਂਟ ਨੋ, ਬੰਦੇ ਰੋਟੀ ਵੀ ਖਾਂਦੇ, ਸਿਰਫ ਹਵਾ ਪਾਣੀ 'ਤੇ ਜੀ ਰਹੇ ਆ। ਬਟ ਹਾਂ, ਅਗਰ ਤੁਸੀਂ ਦਿਨ 'ਚ ਮਿਨੀਮਮ 2 ਮੀਲਸ ਖਾਣੀਆਂ, ਪ੍ਰੋਪਰ ਮੀਲਸ, ਦਾਲ ਸਬਜ਼ੀ ਰੋਟੀ ਚਾਵਲ ਦੁੱਧ ਦਹੀਂ, ਤਾਂ $150 ਤੋਂ $200 ਤੁਹਾਡਾ ਗਰੋਸਰੀ ਦੇ ਵਿੱਚ ਜਾਣ ਵਾਲਾ। ਪਲੱਸ ਜਿਹੜਾ ਫਾਸਟ ਫੂਡ, ਜਿਹੜਾ ਬੰਦਾ ਬਾਹਰ ਖਾਣਾ ਪਸੰਦ ਕਰਦਾ, ਬੰਦਾ ਕੰਮ 'ਤੇ ਹੁੰਦਾ, ਬੰਦਾ ਕਹਿੰਦਾ ਯਾਰ ਹੈ ਨਾ ਭੁੱਖ ਲੱਗ ਰਹੀ ਹੈ, ਚਲੋ ਕੁਛ ਲੈ ਲਈਏ, ਜਾਂ ਫਿਰ ਬੰਦਾ ਕਾਲਜ ਹੁੰਦਾ, ਬੰਦਾ ਕਹਿੰਦਾ ਚਲੋ ਕਾਲਜ ਦੀ ਕੰਟੀਨ 'ਚੋਂ ਕੁਛ ਲੈ ਲਈਏ, ਜਾਂ ਕੰਮ 'ਤੇ ਆਉਂਦੇ ਹੋਏ ਜਾਂਦੇ ਹੋਏ ਹੈ ਨਾ ਬੰਦਾ ਕਹਿੰਦਾ ਵੀ ਚਾਹ ਪੀ ਲਈਏ, ਕੋਲਡ ਡਰਿੰਕ ਲੈ ਲਈਏ, ਕੁਛ ਬਰਗਰ ਸ਼ਰਗਰ ਖਾ ਲਈਏ, ਕੁਛ ਪੀਜ਼ਾ ਖਾ ਲਈਏ, ਹੈ ਨਾ ਦਿਲ ਹੋ ਰਿਹਾ ਬੜੇ ਦਿਨਾਂ ਤੋਂ ਖਾਧਾ ਨਹੀਂ। ਸੋ ਉਹ ਸਾਰੀਆਂ ਚੀਜ਼ਾਂ ਤਾਂ ਕਾਫੀ ਜ਼ਿਆਦਾ ਐਕਸਪੈਂਸਿਵ ਹੁੰਦੀਆਂ ਐਜ਼ ਕੰਪੇਅਰ ਟੂ ਯੂਰ ਗਰੋਸਰੀ ਮੰਥਲੀ ਗਰੋਸਰੀ। ਬਟ ਹਾਂ, ਉਹਨਾਂ ਦਾ ਵੀ ਮੈਂ ਕਹੂੰਗਾ ਅਗਰ ਗਰੋਸਰੀ $150 ਤੋਂ $200 ਜਾਣ ਵਾਲੀ ਆ, ਅਤੇ ਇੰਨਾ ਕਿ ਆਪਾਂ ਫਾਸਟ ਫੂਡ ਦਾ ਰੱਖ ਲੈਣਾ। ਅਗਰ ਤੁਸੀਂ ਖਾਣਾ ਪਸੰਦ ਕਰਦੇ ਹੋ ਤਾਂ ਮਿਨੀਮਮ ਤੁਹਾਡਾ $200 ਤਾਂ ਫਾਸਟ ਫੂਡ ਦੇ ਨਾਮ 'ਤੇ ਜਾਣ ਹੀ ਵਾਲਾ। ਬਟ ਅਗਰ ਤੁਸੀਂ ਨਵੇਂ ਆਏ ਸਟੂਡੈਂਟ ਹੋ, ਤੁਸੀਂ ਨਾ ਨਹੀਂ ਅਫੋਰਡ ਕਰ ਸਕਦੇ, ਤੁਸੀਂ ਕੰਟਰੋਲ ਰੱਖ ਲੈਂਦੇ ਹੋ ਆਪਣੇ ਉੱਤੇ, ਵੀ ਤੁਸੀਂ ਕਹਿੰਦੇ ਹੋ ਵੀ ਨਹੀਂ ਨਾ ਮੈਂ ਨਹੀਂ ਅਫੋਰਡ ਕਰ ਸਕਦਾ, ਦੈਨ ਇਟ ਟੋਟਲੀ ਡਿਪੈਂਡਸ ਔਨ ਯੂ। ਤੁਸੀਂ $10 ਮਹੀਨੇ ਦਾ ਖਰਚਦੇ ਹੋ ਬਾਹਰ, ਜਾਂ 20 ਜਾਂ ਫਿਰ 200, ਤੁਹਾਡੇ 'ਤੇ ਡਿਪੈਂਡ ਕਰਦਾ ਆ। ਬਟ ਹਾਂ, ਗਰੋਸਰੀ ਸਮਥਿੰਗ ਯੂ ਕੈਨੋਟ ਸਕੇਪ, ਬਟ ਫਾਸਟ ਫੂਡ you might be able to skip. Alright, so before we continue this video, I would like to thank Skillshare for sponsoring this video. Skillshare is an online learning community which offers thousands of inspiring classes for those who want to learn new skills and level up their productivity, just like me, because I have joined Skillshare to level up my productivity, and I believe Ali Abdul de ਵੱਲੋਂ ਜਿਹੜੀਆਂ ਆਫਰ ਕੀਤੀਆਂ ਜਾਂਦੀਆਂ productivity master classes, it's gonna be helpful for me to level up my productivity. And it's an fun and interactive platform ਜਿੱਥੇ ਕਿ ਤੁਹਾਨੂੰ ਬਹੁਤ ਸਾਰੇ ਅਲੱਗ-ਅਲੱਗ ਕੋਰਸਿਸ ਮਿਲ ਜਾਣਗੇ ਆਨਲਾਈਨ, ਜਿਹੜੇ ਕਿ ਐਡ ਫ੍ਰੀ ਵੀਡੀਓ ਕੋਰਸਿਸ ਹੈਗੇ, ਤੁਸੀਂ ਉਹਨਾਂ ਨੂੰ ਚੈੱਕ ਕਰੋ, ਠੀਕ ਹੈ ਜੀ। ਵੈਦਰ ਇਟਸ ਲਾਈਕ ਆਰਟ ਜਾਂ ਫਿਰ ਫੋਟੋਗ੍ਰਾਫੀ ਜਾਂ ਫਿਰ ਵੀਡੀਓਗ੍ਰਾਫੀ ਜਾਂ ਫਿਰ ਐਡੀਟਿੰਗ, ਜਿਹੜੀ ਕਿ ਤੁਸੀਂ ਸਕਿੱਲਸ ਲਰਨ ਕਰ ਸਕਦੇ ਹੋ, ਐਂਡ ਲੇਟਰ ਔਨ ਤੁਸੀਂ ਉਹ ਸਕਿੱਲਸ ਯੂਜ਼ ਕਰ ਸਕਦੇ ਹੋ ਆਪਣੀ ਲਾਈਫ ਦੇ ਵਿੱਚ ਟੂ ਅਰਨ ਸਮ ਮਨੀ, ਠੀਕ ਹੈ। ਕਿਉਂਕਿ ਨਿਊ ਈਅਰ ਆ, ਤੁਸੀਂ ਨਿਊ ਸਕਿੱਲਸ ਲਰਨ ਕਰ ਸਕਦੇ ਹੋ, ਐਂਡ ਦਿਸ ਈਅਰ ਹੈਜ਼ ਟੌਟ ਅਸ ਕਿ ਆਪਾਂ ਘਰੇ ਬਹਿ ਕੇ ਕਿੰਨਾ ਕੁਛ ਅਰਨ ਕਰ ਸਕਦੇ ਹਾਂ, ਐਂਡ ਘਰੇ ਬਹਿ ਕੇ ਬਹੁਤ ਸਾਰੇ ਕੰਮ ਜਿਹੜੇ ਕੀਤੇ ਜਾ ਸਕਦੇ ਆ ਪੈਸਿਵ ਇਨਕਮ ਓਨ ਕਰਨ ਦੇ ਲਈ। ਸੋ ਆਈ ਥਿੰਕ ਦਿਸ ਪਲੇਟਫਾਰਮ ਕੈਨ ਬੀ ਯੂਜ਼ਫੁਲ ਟੂ ਯੂ। ਸੋ ਇਫ ਯੂ go to the link that is given in the description down below, then first 1,000 people who sign up using that link, they're going to get free premium trial for Skillshare for a month. So don't forget to check it out, and now let's get back to the video. ਉਸ ਤੋਂ ਬਾਅਦ ਜਿਹੜਾ ਇੱਕ ਹੋਰ ਬੇਸਿਕ ਨੈਸੈਸਿਟੀ ਤੁਹਾਡੀ ਉਹ ਆ ਜਾਂਦੀ ਹੈ ਤੁਹਾਡਾ ਫੋਨ। ਹੁਣ ਫੋਨ ਦੇ ਵਿੱਚ ਮੈਂ ਇਹ ਨਹੀਂ ਕਹਿਣਾ ਵੀ ਤੁਸੀਂ ਨਵਾਂ ਫੋਨ ਲੈ ਕੇ ਆਉਣਾ ਜਾਂ ਫਿਰ ਇਕੱਲੀ ਸਿਮ ਯੂਜ਼ ਕਰਦੇ ਹੋ। ਹੁਣ ਇੰਡੀਆ ਦੇ ਵਿੱਚ ਹਿਸਾਬ ਹੋਰ ਹੁੰਦਾ ਵੀ ਤੁਹਾਨੂੰ $200 ਦੇ ਵਿੱਚ ਅਨਲਿਮਿਟਿਡ ਪਤਾ ਨਹੀਂ ਕੀ ਕੁਝ ਦੇਈ ਜਾਂਦੇ, ਜੀਓ ਵਾਲੇ ਜਾਂ ਫਿਰ ਏਅਰਟੈਲ ਵਾਲੇ ਜਾਂ ਜੋ ਵੀ ਆ, ਬਟ ਇੱਥੇ ਸਿਸਟਮ ਹੋਰ ਹੁੰਦਾ। ਅਗਰ ਤੁਸੀਂ ਕਹਿੰਦੇ ਹੋ ਵੀ ਮੇਰੇ ਕੋਲ ਇੰਡੀਆ ਵਾਲਾ ਫੋਨ ਆ, ਮੇਰਾ ਮਾਈਕਰੋਮੈਕਸ ਜਾਂ ਫਿਰ ਜਿਹੜਾ ਵੀ ਤੁਸੀਂ ਫੋਨ ਲੈ ਕੇ ਆਏ ਹੋ ਇੰਡੀਆ ਤੋਂ, ਤੁਸੀਂ ਕਹਿੰਦੇ ਹੋ ਵੀ ਮੈਂ ਉਹੀ ਯੂਜ਼ ਕਰਨਾ, ਮੈਨੂੰ ਸਿਰਫ ਇੱਕ ਫੋਨ ਚਾਹੀਦਾ, ਸਸਤਾ ਜਿਹਾ ਪਲਾਨ ਚਾਹੀਦਾ ਵੀ ਮੈਂ ਕਾਲ ਕਰ ਸਕਾਂ, ਐਂਡ ਮੇਰੇ ਕੋਲ ਇੰਟਰਨੈਟ ਪਲਾਨ ਹੋਵੇ ਤਾਂ ਕਿ ਮੈਂ ਬਾਹਰ ਜਾਵਾਂ, ਗੂਗਲ ਮੈਪਸ ਵਗੈਰਾ ਸਾਰੀਆਂ ਚੀਜ਼ਾਂ ਐਕਸੈਸ ਕਰ ਪਾਵਾਂ। ਹੁਣ ਉਸ
ਉਸ ਕੇਸ ਦੇ ਵਿੱਚ ਤੁਹਾਨੂੰ ਅਰਾਊਂਡ $40 to $50 ਪਰ ਮੰਥ ਦਾ ਤਾਂ ਤੁਹਾਨੂੰ ਪਲਾਨ ਪੈਣਾ ਹੀ ਪੈਣਾ ਆ। ਅਗਰ ਤੁਸੀਂ ਕਹਿੰਦੇ ਮੈਨੂੰ ਕੈਨੇਡਾ ਵਾਈਡ ਅਨਲਿਮਿਟਿਡ ਕਾਲਿੰਗ ਚਾਹੀਦੀ ਹੈ, ਟੈਕਸਟ ਚਾਹੀਦੀ ਆ, ਪਲੱਸ ਇੰਟਰਨੈਟ ਵਗੈਰਾ, ਸੋ ਤੁਸੀਂ ਆਪਣਾ ਫੋਨ ਲੈ ਕੇ ਆਓ, ਤੁਹਾਨੂੰ $40 to $50 ਦਾ ਤਾਂ ਸਿਮ ਦਾ ਜਿਹੜਾ ਪਲਾਨ ਪੈਂਦਾ ਹੀ ਪੈਂਦਾ। ਪਲੱਸ ਅਗਰ ਤੁਸੀਂ ਕਹਿੰਦੇ ਵੀ ਮੈਨੂੰ ਫੋਨ ਵੀ ਨਵਾਂ ਚਾਹੀਦਾ, ਵੀ ਮੈਂ ਇੰਡੀਆ ਵਾਲਾ ਫੋਨ ਬਹੁਤ ਚਲਾ ਲਿਆ, ਬਸ ਹੁਣ ਨਹੀਂ ਮੈਂ ਚਲਾ ਸਕਦਾ ਔਰ ਮੈਨੂੰ ਨਵਾਂ ਫੋਨ ਚਾਹੀਦਾ, ਵੀ ਮੈਂ ਵੀ ਆਈਫੋਨ ਲੈਣਾ, ਬਥੇਰੇ ਬੰਦਿਆਂ ਨੂੰ ਦੇਖ ਲੈਂਦੇ ਹੋਏ। ਹੁਣ ਉਸ ਕੇਸੇ ਦੇ ਵਿੱਚ ਤੁਹਾਡਾ ਜਿਹੜਾ ਖਰਚਾ $40-50 ਨਹੀਂ ਰਹਿਣ ਵਾਲਾ, ਉਹ ਪਹੁੰਚ ਜਾਣਾ $100 to $120 a ਮੰਥ ਅਗਰ ਤੁਸੀਂ ਆਈਫੋਨ ਲੈਣੇ। ਹੁਣ ਆਈਫੋਨ ਇੱਥੇ ਲੋਕ ਕਿੱਦਾਂ ਲੈਂਦੇ, ਤੁਸੀਂ ਜਿੱਥੇ ਸਿਮ ਲੈਣ ਜਾਂਦੇ ਹੋ ਉਹਨਾਂ ਨੂੰ ਜਾ ਕੇ ਮੈਂਸ਼ਨ ਕਰ ਦਿਓ ਵੀ ਮੈਂ ਤੁਹਾਡੇ ਕੋਲ ਫੋਨ ਵੀ ਲੈਣਾ ਆ। ਉਹਨਾਂ ਨੇ ਤੁਹਾਨੂੰ 2 ਸਾਲ ਦਾ ਕੰਟਰੈਕਟ ਕਰ ਦੇਣਾ ਵੀ ਅਗਲੇ 2 ਸਾਲ ਤੁਸੀਂ ਫੋਨ ਦੀਆਂ ਪਲੱਸ ਜਿਹੜਾ ਮੰਥਲੀ ਪਲਾਨ ਉਹ ਪੇ ਕਰਦੇ ਚਲੋ, ਤੇ ਫੋਨ ਤੁਹਾਡਾ ਤੁਸੀਂ ਰੱਖ ਲਓ, ਬਸ ਤੁਸੀਂ ਨੈਟਵਰਕ ਨਹੀਂ ਚੇਂਜ ਕਰ ਸਕਦੇ until you pay off the device। ਹੁਣ ਅਗਰ ਫੋਨ $2000 ਦਾ ਤੁਸੀਂ 2 ਸਾਲ ਦੇ ਕਿਸ਼ਤਾਂ ਕਰਾ ਲਈਆਂ, ਯਾਨੀ ਅਗਲੇ 2 ਸਾਲ ਤੁਸੀਂ ਉਹੀ ਪਲਾਨ ਜਾਂ ਫਿਰ ਉਹੀ ਫੋਨ ਯੂਜ਼ ਕਰਨ ਵਾਲੇ ਉਸੇ ਕੰਪਨੀ ਦੇ ਨਾਲ। ਹੁਣ ਇਹ ਚੀਜ਼ਾਂ ਡਜ਼ਨਟ ਮੈਟਰ ਜੋ ਤੁਸੀਂ ਸਟੂਡੈਂਟ ਆਉਂਦੇ ਹੋ ਕਿ ਤੁਸੀਂ 2 ਸਾਲ ਉੱਥੇ ਹੀ ਰਹਿਣ ਵਾਲੇ, ਤੁਹਾਡਾ ਉਹੀ ਠਿਕਾਣਾ ਆਉਣ ਵਾਲਾ। ਬਟ ਅਗਰ ਤੁਸੀਂ ਸਟੂਡੈਂਟ ਨਹੀਂ ਹੋ, ਤੁਸੀਂ ਵਰਕ ਪਰਮਿਟ 'ਤੇ ਹੋ, PR 'ਤੇ ਹੋ, ਦੈਨ ਯੂ ਮਾਈਟ ਨਾਟ ਵਾਂਟ ਟੂ ਐਂਡ ਅਪ ਇਨ ਸੱਚ ਕੰਟਰੈਕਟਸ। ਠੀਕ ਹੈ ਜੀ, ਇਹ ਨਹੀਂ ਕਹਿਣਾ ਕੰਟਰੈਕਟ ਬੁਰੇ ਹੁੰਦੇ ਆ, ਬਟ ਇਟਸ ਜਸਟ ਲਾਈਕ ਤੁਸੀਂ ਬੰਨੇ ਨਹੀਂ ਰਹਿਣਾ ਚਾਹੁੰਦੇ ਕਿਸੇ ਨੈਟਵਰਕ ਦੇ ਨਾਲ ਜਾਂ ਕਿਸੇ ਸਪੈਸੀਫਿਕ ਜੋ ਵੀ ਹੈ ਨਾ ਫੋਨ ਵਗੈਰਾ ਦੇ ਨਾਲ। ਹੁਣ ਅਗਲਾ ਪੁਆਇੰਟ ਜਿਹੜਾ ਆਪਣਾ ਆਉਂਦਾ ਜੀ ਟ੍ਰਾਂਜ਼ਿਟ ਦਾ, ਯਾਨੀ ਕਿ ਤੁਸੀਂ ਕੰਮਿਊਟ ਕਿਵੇਂ ਕਰਦੇ ਹੋ, ਕੰਮਿਊਟ ਟੂ ਯੋਰ ਵਰਕ ਔਰ ਯੋਰ ਕਾਲਜ। ਠੀਕ ਹੈ, ਤੁਸੀਂ ਕਿਵੇਂ ਆਉਂਦੇ ਜਾਂਦੇ ਹੋ। ਹੁਣ ਤੁਸੀਂ ਮੋਸਟਲੀ ਅਗਰ ਨਵੇਂ ਆਏ ਤੁਸੀਂ ਬੱਸ ਵਗੈਰਾ ਲੈਣੀ ਪ੍ਰੈਫਰ ਕਰੋਗੇ, ਐਂਡ ਬੱਸ ਦਾ ਜਿਹੜਾ ਇੱਥੇ ਟੋਰਾਂਟੋ ਵਿੱਚ ਪਾਸ ਹੁੰਦਾ, ਲਾਸਟ ਟਾਈਮ ਆਈ ਚੈੱਕਡ ਇਟ ਵਾਸ ਲਾਈਕ $130 something a month। ਬਾਕੀ ਅਗਰ ਤੁਸੀਂ ਕਹਿੰਦੇ ਹੋ ਵੀ ਮੈਂ ਮੰਥਲੀ ਪਾਸ ਨਹੀਂ ਲੈਣਾ, ਮੇਰੀ ਨਹੀਂ ਯੂਜ਼ੇਜ ਆਣੀ, ਦੈਨ $3 or 25 cents ਇੱਦਾਂ ਦਾ ਕੁਛ ਸੀਗਾ, ਜਿਹੜੇ ਤੁਸੀਂ ਇੱਕ ਵਾਰ ਟੈਪ ਕਰਦੇ ਹੋ 3 hours ਤੱਕ ਤੁਸੀਂ ਜਿੱਥੇ ਜਾਣਾ ਬੱਸ ਜਿਹੜੀ ਮਰਜ਼ੀ ਫੜ ਕੇ ਟ੍ਰੇਨ ਫੜ ਕੇ ਜਾ ਸਕਦੇ ਹੋ GTA ਦੇ ਵਿੱਚ। ਸੋ ਬੇਸਿਕਲੀ ਟੋਰਾਂਟੋ ਰੀਜਨ ਦੇ ਵਿੱਚ। ਠੀਕ ਹੈ ਜੀ, ਤੇ ਬਾਕੀ ਹਰ ਇੱਕ ਜਗ੍ਹਾ 'ਤੇ ਆਪਣਾ ਚੱਲਦਾ। ਬਰੈਂਪਟਨ 'ਚ ਹੋਰ ਚੱਲਦਾ ਪਾਸ, ਟੋਰਾਂਟੋ ਦੇ ਵਿੱਚ ਹੋਰ ਚੱਲਦਾ ਵਾ, ਐਂਡ ਯਾਰਕ ਰੀਜਨ ਦੇ ਵਿੱਚ ਹੋਰ ਚੱਲਦਾ। ਸੋ ਇਹ ਮੰਥਲੀ ਐਕਸਪੈਂਸਿਸ ਤੁਹਾਡਾ ਮਤਲਬ $150 ਦੇ ਆਸ-ਪਾਸ ਤਾਂ ਬੱਸ ਦਾ ਆ ਹੀ ਜਾਏਗਾ ਅਗਰ ਤੁਸੀਂ ਟਰੈਵਲ ਕਰਦੇ ਹੋ ਜ਼ਿਆਦਾ। ਅਗਰ ਤੁਸੀਂ ਨਹੀਂ ਕਰਦੇ ਤੁਸੀਂ ਇੱਕ ਵਾਰ $3 ਵਾਲਾ ਟੈਪ ਮਾਰੋ ਐਂਡ ਦੈਨ ਯੂ ਆਰ ਗੁੱਡ ਟੂ ਗੋ। ਬਾਕੀ ਗੱਡੀ ਵਾਲਾ ਪੁਆਇੰਟ ਵੀ ਮੈਂ ਅੱਗੇ ਗਿਣਾਊਂਗਾ, ਅਗਰ ਤੁਸੀਂ ਗੱਡੀ ਲੈਣ ਦਾ ਪਲਾਨ ਕਰਦੇ ਹੋ ਤਾਂ ਉਹਦਾ ਕਿੰਨਾ ਖਰਚਾ ਆਉਂਦਾ, ਐਂਡ ਉਹ ਚੀਜ਼ ਤੁਹਾਡਾ ਪੂਰਾ ਮੰਥਲੀ ਐਕਸਪੈਂਸ ਹਿਲਾ ਕੇ ਰੱਖ ਦੇਗੀ। ਹੁਣ ਜਿਹੜਾ ਅਗਲਾ ਆਪਣਾ ਐਕਸਪੈਂਸ ਹੈਗਾ ਇੱਥੇ ਹੋਗਾ ਐਂਟਰਟੇਨਮੈਂਟ। ਹੁਣ ਐਂਟਰਟੇਨਮੈਂਟ ਤੋਂ ਮੇਰਾ ਮਤਲਬ ਇਹ ਨਹੀਂ ਤੁਸੀਂ ਸਰਕਸ ਦੇਖਣ ਜਾ ਰਹੇ ਹੋ, ਬਟ ਜਿਹੜੀ ਤੁਸੀਂ Amazon Prime, Netflix ਜਾਂ ਫਿਰ Apple Music ਜਾਂ ਜੋ ਵੀ ਦੇ ਚੀਜ਼ਾਂ ਰੱਖੀਆਂ ਹੋਈਆਂ ਸਬਸਕ੍ਰਿਪਸ਼ਨਸ, ਉਹਦਾ ਖਰਚਾ। ਹੁਣ ਉਹਦਾ ਖਰਚਾ ਡਿਪੈਂਡਸ ਫਰੋਮ ਪਰਸਨ ਟੂ ਪਰਸਨ। ਕੁਝ ਲੋਕ ਅਕਾਊਂਟ ਸ਼ੇਅਰ ਕਰਦੇ, ਕੁਝ ਲੋਕ ਆਪਣਾ ਲੈਂਦੇ। ਕੈਨੇਡਾ ਵਿੱਚ ਮੋਸਟਲੀ ਆਪਣਾ ਲੈ ਲੈਂਦੇ, ਕੋਈ ਫਰਕ ਨਹੀਂ ਪੈਂਦਾ ਕਿਸੇ ਦੀ ID ਮੰਗਣ ਤੋਂ, ਕਿਉਂਕਿ ਮੋਸਟਲੀ ਸਬਸਕ੍ਰਿਪਸ਼ਨਸ $10 to $12 ਜਾਂ $10 to $15 a month ਹੀ ਹੁੰਦੀਆਂ। Amazon Prime, Apple Music ਕਿਸੇ ਵੀ ਚੀਜ਼ ਦੀ ਗੱਲ ਕਰ ਲਈਏ। ਸੋ ਅਗਰ ਤੁਸੀਂ 3-4-5 ਚੀਜ਼ਾਂ ਰੱਖੀਆਂ ਹੋਈਆਂ ਜਿਹੜੀ ਕਿ ਲੋਕ ਰੱਖ ਲੈਂਦੇ ਨੇ, ਅਰਾਊਂਡ $50 a month ਤੁਹਾਡੀ ਸਬਸਕ੍ਰਿਪਸ਼ਨਸ ਆ ਜਾਂਦੀਆਂ। ਬਟ ਅਗਰ ਤੁਸੀਂ ਕਹਿੰਦੇ ਹੋ ਵੀ ਮੇਰੇ ਲਈ YouTube ਵੀ ਐਨਫ ਆ ਜਾਂ ਫਿਰ ਇੰਡੀਆ ਵਾਲੀ ਵੈਬਸਾਈਟ ਹੈ ਜਿੱਥੋਂ ਤੁਸੀਂ ਫ੍ਰੀ ਫਿਲਮਾਂ ਦੇਖਦੇ ਹੋ, ਤੁਹਾਡੇ ਲਈ ਐਨਫ ਆ, ਦੈਨ ਸਬਸਕ੍ਰਿਪਸ਼ਨਸ ਵਾਲਾ ਪੁਆਇੰਟ ਤੁਹਾਡੇ ਲਈ ਵੈਲਿਡ ਨਹੀਂ ਹੈਗਾ। ਐਂਡ ਉਸ ਤੋਂ ਬਾਅਦ ਇੱਕ ਹੋਰ ਚੀਜ਼ ਤੁਹਾਨੂੰ ਦੱਸਣਾ ਚਾਹੂੰਗਾ ਕਿ ਨਾ ਮਿਸਲੇਨੀਅਸ। ਹੁਣ ਇਹ ਚੀਜ਼ ਵੀ ਰੱਖਣੀ ਜ਼ਰੂਰੀ ਹੈ। ਇਹ ਖਰਚੇ ਹੈਗੇ ਉਹ ਜਿਹਨਾਂ ਦਾ ਕੋਈ ਟਰੈਕ ਨਹੀਂ ਰੱਖਿਆ ਜਾਂਦਾ। ਤੁਸੀਂ ਬਾਹਰ ਜਾਂਦੇ ਹੋ, ਤੁਸੀਂ ਬੱਸ ਸਟਾਪ 'ਤੇ ਖੜੇ ਹੋ, ਨਾਲ ਹੀ ਪੈਟਰੋਲ ਪੰਪ ਹੁੰਦਾ, ਬੰਦਾ ਕਹਿੰਦਾ ਵੀ ਅੰਦਰ ਜਾ ਕੇ ਥੋੜ੍ਹੀ ਜਿਹੀ ਹੀਟ ਲੈ ਲਈਏ, ਹੈ ਨਾ, ਵੀ ਬਾਹਰ ਠੰਡ ਹੁੰਦੀ ਹੈ, ਅੰਦਰ ਥੋੜ੍ਹਾ ਨਿੱਘ 'ਚ ਖੜੇ ਹੋਵਾਂਗੇ। ਖੜੇ ਬੰਦਾ ਕਹਿੰਦਾ ਵੀ ਚੱਲ ਕਾਫੀ ਲੈ ਲਈਏ, ਚੱਲ ਕੋਲਡ ਡਰਿੰਕ ਲੈ ਲਈਏ, ਚੱਲ ਯਾਰ ਕੁਝ ਖਾਣ ਨੂੰ ਲੈ ਲਈਏ। ਫਿਰ ਬੰਦਾ ਕਾਲਜ ਜਾਂਦਾ ਵਾ, ਉਦੋਂ ਬੰਦਾ ਇੱਦਾਂ ਕਰਦਾ ਕੰਮ ਵਗੈਰਾ। ਅਤੇ ਉਹ ਖਰਚੇ ਜਿਹੜੇ ਤੁਹਾਡੇ ਜਾਣੇ ਵਿੱਚ ਕਿਤੇ ਨਾ ਕਿਤੇ ਰੋਜ਼ $1-2 $3 $5 ਟੈਪ ਟੂਪ ਹੋ ਜਾਂਦੇ ਕਿਤੇ। ਟੈਪ ਮਤਲਬ ਇੱਥੇ ਕਾਰਡ ਆਪਾਂ ਸਵਾਈਪ ਵੀ ਕਰ ਸਕਦੇ, ਟੈਪ ਵੀ ਕਰ ਸਕਦਾ, ਉਹ ਕਹਿ ਰਿਹਾ ਮੈਂ, ਮਤਲਬ ਤੁਹਾਡੇ ਜਾਣੇ ਵਿੱਚ ਲੱਗ ਜਾਂਦਾ। ਸੋ $100 ਇਟ ਲਾਈਕ ਆਲਮੋਸਟ ਇੰਪਲਾਈਜ਼ ਟੂ ਐਵਰੀਬਡੀ। ਠੀਕ ਹੈ, ਕੋਈ ਬੰਦਾ ਇੰਨਾ ਸਟ੍ਰਿਕਟ ਨਹੀਂ ਹੁੰਦਾ ਕਿ ਬਾਏ ਦਾ ਬੁੱਕ ਚੱਲੇ। ਬੰਦਾ ਆਪਾਂ ਸਾਰੇ ਹਿਊਮਨਸ ਆ, ਆਪਣੇ ਖਰਚੇ ਨੇ, ਆਪਾਂ ਸਾਰੇ ਕਿਤੇ ਨਾ ਕਿਤੇ ਇੱਦਾਂ ਦੇ ਛੋਟੇ ਮੋਟੇ ਖਰਚੇ ਕਰਦੇ ਰਹਿੰਦੇ ਹਾਂ, $1-1 $2-2 $3-3 ਦੇ ਐਵਰੀ ਡੇ, ਐਂਡ ਇਟ ਐਂਡਸ ਅਪ ਲਾਈਕ ਅਰਾਊਂਡ $100 a month। ਇਹ ਹੋ ਹੀ ਜਾਂਦਾ ਹਰ ਕਿਸੇ ਦਾ। ਹੁਣ ਜੀ ਮੇਰਾ ਜਿਹੜਾ ਆਖਰੀ ਪੁਆਇੰਟ ਹੈਗਾ ਵਾਲੇ ਬੰਦੇ ਲਈ ਜਿਹੜੇ ਕਿ ਪਲਾਨ ਕਰ ਰਿਹਾ ਗੱਡੀ ਲਿਆਂਦਾ ਜਾਂ ਫਿਰ ਜਿਹੜੇ ਪ੍ਰੈਫਰ ਕਰਦੇ ਆ ਟੂ ਟਰੈਵਲ ਬਾਏ ਦੇਅਰ ਓਨ ਵਹੀਕਲ। ਠੀਕ ਹੈ ਜੀ, ਜਿਹੜੇ ਬਈ ਨਹੀਂ ਕੋਸ਼ਿਸ਼ ਕਰਦੇ ਵੀ ਆਪਾਂ ਬੱਸਾਂ ਬੁੱਸਾਂ ਨਹੀਂ ਲੈਣੀ, ਕੈਨੇਡਾ ਦੀ ਠੰਡ 'ਚ ਆਪਣੇ ਤੋਂ ਨਹੀਂ ਖੜਿਆ ਜਾਂਦਾ। ਹੁਣ ਮੇਰਾ ਵੀਰ ਅਗਰ ਤੁਸੀਂ ਗੱਡੀ ਲੈਣੀ ਆ ਪੁਰਾਣੀ ਜਾਂ ਨਵੀਂ, ਡਜ਼ਨਟ ਮੈਟਰ, ਮੋਸਟ ਪ੍ਰੋਬਬਲੀ ਤੁਹਾਡੀ ਉਹਦੀ ਕਿਸ਼ਤਾਂ ਹੋਣ ਵਾਲੀਆਂ ਆ, ਐਂਡ ਵਹੀਕਲ EMI ਦੇ ਨਾਲ ਚੱਲਣਗੀਆਂ ਉਹਦੀਆਂ ਇੰਸ਼ੋਰੈਂਸ। ਠੀਕ ਹੈ, ਇੰਸ਼ੋਰੈਂਸ ਦੇ ਨਾਲ ਉਹਦੇ ਪਏਗਾ ਪੈਟਰੋਲ, ਉਹਦੇ ਨਾਲ ਉਹਦੀ ਆਏਗੀ ਮੇਨਟੇਨੈਂਸ, ਐਂਡ ਉਹਦੇ ਨਾਲ ਤੁਸੀਂ ਕਾਰ ਵਾਸ਼ ਵਗੈਰਾ ਵੀ ਕਰਾਓਗੇ, ਕਿਉਂਕਿ ਗੱਡੀ ਗੰਦੀ ਬਹੁਤ ਛੇਤੀ ਹੁੰਦੀ ਕੈਨੇਡਾ 'ਚ, ਸਪੈਸ਼ਲੀ ਜਦੋਂ ਵਿੰਟਰ ਸੀਜ਼ਨ ਚੱਲ ਰਿਹਾ ਹੁੰਦਾ। ਐਂਡ ਗੱਡੀ ਗੰਦੀ ਰੱਖ ਕੇ ਚਲਾਉਣਾ ਕਿਸੇ ਨੂੰ ਪਸੰਦ ਨਹੀਂ ਹੁੰਦਾ। ਹਰ ਇੱਕ ਬੰਦੇ ਨੂੰ ਥੋੜ੍ਹਾ ਬਹੁਤ ਸ਼ੌਂਕ ਹੁੰਦਾ, ਬੰਦਾ ਗੱਡੀ 'ਤੇ ਚਮਕਾ ਕੇ ਰੱਖਦਾ, ਰਾਈਟ। ਸੋ ਉਸ ਕੇਸ ਦੇ ਵਿੱਚ ਤੁਹਾਡੇ ਅਗਰ ਹੁਣ ਤੱਕ ਮੈਂ ਜਿੰਨੇ ਤੁਹਾਨੂੰ ਖਰਚੇ ਗਣਾ, ਅਗਰ $1000-1200 ਦੇ ਵਿੱਚ ਫਾਲ ਹੋ ਰਹੇ ਆ, ਉਹਦੇ ਵਿੱਚ ਹੋਰ $1000 ਐਡ ਕਰ ਲਓ ਗੱਡੀ ਦਾ। ਠੀਕ ਹੈ, ਨੋ ਡਾਊਟ ਗੱਡੀ ਤੁਹਾਨੂੰ ਵਰਕ ਓਪਰਚੁਨਿਟੀਜ਼, ਠੀਕ ਹੈ, ਬਹੁਤ ਸਾਰੀਆਂ ਪ੍ਰੋਵਾਈਡ ਕਰਦੀ ਹੈ, ਬਹੁਤ ਵਧੀਆ ਕਨਵੀਨੀਅੰਸ ਹੁੰਦੀ ਹੈ। ਠੀਕ ਹੈ ਜੀ, ਤੁਹਾਨੂੰ ਟਾਈਮ ਬਚਦਾ, ਤੁਹਾਨੂੰ ਠੰਡ 'ਚ ਕਿਤੇ ਖੜੇ ਨਹੀਂ ਹੋਣਾ ਪੈਂਦਾ ਜਿਵੇਂ ਮੈਂ ਖੜਿਆ ਵੀਡੀਓ ਬਣਾਉਣ ਦੇ ਲਈ। ਬਟ ਹਾਂ, ਤੁਹਾਨੂੰ ਗੱਡੀ ਇੰਨੇ ਸਾਰੇ ਬੈਨੀਫਿਟ ਪ੍ਰੋਵਾਈਡ ਕਰਦੇ ਆ, ਉਹਦੇ ਨਾਲ ਤੁਹਾਨੂੰ ਕਾਫੀ ਵੱਡੀ ਕਾਸਟ ਦਿੰਦੀ ਆ ਮੰਥਲੀ, ਉਹ ਹੈਗੀ ਅਰਾਊਂਡ $1000 a month। ਹੁਣ ਇਹ ਤੁਹਾਡੇ 'ਤੇ ਡਿਪੈਂਡ ਕਰਦਾ, ਤੁਸੀਂ ਗੱਡੀ ਕਰੋ ਤਾਂ ਅਵੋਇਡ ਕਰ ਸਕਦੇ ਹੋ, ਬਟ ਐਟ ਦ ਐਂਡ ਆਫ ਦ ਡੇ ਕੈਨੇਡਾ ਦੇ ਵਿੱਚ ਰਹਿਣਾ ਤੁਹਾਨੂੰ ਗੱਡੀ ਲੈਣੀ ਹੀ ਪੈਣੀ ਆ। ਦੇਅਰ ਇਜ਼ ਨੋ ਵੇ ਯੂ ਕੈਨ ਸਕਿਪ ਇਟ। ਠੀਕ ਆ, ਬਿਨਾਂ ਗੱਡੀ ਦੇ ਕੈਨੇਡਾ ਵਿੱਚ ਗੁਜ਼ਾਰਾ ਨਹੀਂ ਹੈ, ਕਿਉਂਕਿ ਹਰ ਇੱਕ ਚੀਜ਼ ਬਹੁਤ ਦੂਰ ਹੁੰਦੀ ਹੈ। ਮੇਰੇ ਹੁਸ਼ਿਆਰਪੁਰ ਵਾਂਗ, ਮਤਲਬ ਬੇਸਿਕਲੀ ਆਪਣੇ ਇੰਡੀਆ ਵਾਂਗ ਨਹੀਂ ਹੈਗਾ। ਜਿਵੇਂ ਮੈਂ ਹੁਸ਼ਿਆਰਪੁਰ ਤੋਂ ਬਈ, ਉੱਥੇ ਬਹੁਤ ਛੋਟਾ ਸ਼ਹਿਰ ਹੈ, ਤੁਸੀਂ ਅੱਧੇ ਪੌਣੇ ਘੰਟੇ 'ਚ ਇੱਕ ਕਾਰਨਰ ਤੋਂ ਦੂਜੇ ਕਾਰਨਰ ਜਾ ਸਕਦੇ ਹੋ ਬਾਏ ਬਾਈਕ ਔਰ ਲਾਈਕ ਕੁਛ ਵੀ ਹੈ ਨਾ। ਬਟ ਇੱਥੇ ਅਗਰ ਤੁਸੀਂ ਕਹੋ ਇੱਕ ਕਾਰਨਰ ਤੋਂ ਦੂਜੇ ਕਾਰਨਰ ਦੇ ਵਿੱਚ ਮੈਂ ਜਾਣਾ
ਬਹੁਤ ਦੂਰ ਹੁੰਦੀਆਂ ਜਗ੍ਹਾਵਾਂ, ਬਹੁਤ ਵੱਡਾ ਵਾ ਕੈਨੇਡਾ। ਸੋ ਤੁਹਾਨੂੰ ਅੱਜ ਨਹੀਂ ਤਾਂ ਕੱਲ੍ਹ ਗੱਡੀ ਲੈਣੀ ਪੈਣੀ ਆ, ਪਲੱਸ ਠੰਡ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ। ਸੋ ਯਾ ਬੇਸਿਕਲੀ ਸਾਰਿਆਂ ਨੇ ਗੱਡੀ ਲੈਣੀ ਕਿਸੇ ਪੁਆਇੰਟ 'ਤੇ ਆ ਕੇ, ਐਂਡ ਤੁਹਾਡਾ ਇਹ ਖਰਚਾ ਜਿਹੜਾ ਮੰਥਲੀ ਐਕਸਪੈਂਸਿਸ ਵਿੱਚ ਐਡ ਹੋਣਾ ਹੀ ਹੋਣਾ ਹੈ। ਸੋ ਰਫਲੀ ਮੈਂ ਗੱਲ ਕਰਾਂ, ਅਗਰ ਤੁਸੀਂ ਸਟੂਡੈਂਟ ਆ ਤਾਂ ਤੁਸੀਂ ਗੱਡੀ ਅਵੋਇਡ ਕਰ ਦੋਗੇ, ਤੁਸੀਂ ਹੋ ਸਕਦਾ ਆਪਣੇ ਸਬਸਕ੍ਰਿਪਸ਼ਨਸ ਵਾਲਾ ਪੁਆਇੰਟ ਅਵੋਇਡ ਕਰ ਦੋਗੇ, ਫਾਸਟ ਫੂਡ ਅਵੋਇਡ ਕਰ ਦੋਗੇ, ਤਾਂ ਤੁਹਾਡੇ ਜਿਹੜੇ ਖਰਚੇ ਆ $600 to $800 ਦੇ ਵਿੱਚ ਫਾਲ ਹੋਣ ਲੱਗ ਜਾਣਗੇ। ਬਟ ਅਗਰ ਤੁਸੀਂ ਵਰਕ ਪਰਮਿਟ 'ਤੇ ਜਾਂ ਤੁਸੀਂ PR ਹੋ, ਦੇਰ ਇਜ਼ ਨੋ ਵੇ ਤੁਹਾਡਾ ਖਰਚਾ ਅੰਡਰ $2000 ਆਉਣ ਵਾਲਾ ਆ, ਅਨਲੈਸ ਯੂ ਲਿਵ ਇਨ ਅ ਪਲੇਸ ਲਾਈਕ ਜਿਹੜੀ ਕਿ ਕਾਫੀ ਨਾ ਰੂਰਲ ਏਰੀਆ ਵਿੱਚ ਆ, ਉੱਥੇ ਇੰਸ਼ੋਰੈਂਸ ਨਹੀਂ ਹੈਗੀ ਜ਼ਿਆਦਾ, ਉੱਥੇ ਤੁਸੀਂ ਕੋਈ ਆਊਟਿੰਗ ਨਹੀਂ ਹੈਗੀ, ਕੋਈ ਕੁਛ ਨਹੀਂ ਹੈਗਾ ਕਿ ਦੇਰ ਇਜ਼ ਨੋ ਵੇ ਤੁਸੀਂ ਜਾ ਕੇ ਬਾਹਰ ਮਿਸਲੇਨੀਅਸ ਖਰਚੇ ਨਾ ਲਿਓ, ਜਾਂ ਫਿਰ ਇੱਦਾਂ ਦੀਆਂ ਚੀਜ਼ਾਂ ਤੁਹਾਡੇ ਇੰਪੈਕਟ ਕਰਨ ਵਾਲੀਆਂ ਮੰਥਲੀ ਐਕਸਪੈਂਸਿਸ ਨੇ। ਸੋ ਆਈ ਹੋਪ ਕਿ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਏ, ਕਿਉਂਕਿ ਮੈਂ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਵਿੱਚ ਮੈਂ ਹਰ ਇੱਕ ਖਰਚੇ ਨੂੰ ਪੁਆਇੰਟ ਆਊਟ ਕਰਾਂ, ਐਂਡ ਕਿਹੜੇ ਖਰਚੇ ਤੁਹਾਡੇ ਪੋਸੀਬਲੀ ਹੋਣ ਵਾਲੇ ਐਂਡ ਕਿਹੜੇ ਖਰਚੇ ਤੁਹਾਡੇ ਡੈਫੀਨੇਟਲੀ ਹੋਣ ਵਾਲੇ, ਉਹ ਸਾਰੀ ਚੀਜ਼ਾਂ ਕਵਰ ਕਰਾਂ। ਸੋ ਆਹੀ ਵੀਡੀਓ ਸੀ ਮੇਰੀ ਅੱਜ ਮੰਥਲੀ ਐਕਸਪੈਂਸਿਸ ਦੇ ਬਾਰੇ। ਐਂਡ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋ ਕਰ ਦਿਓ ਲਾਈਕ, ਸ਼ੇਅਰ, ਸਬਸਕ੍ਰਾਈਬ ਜਿਵੇਂ ਤੁਹਾਡਾ ਦਿਲ ਕਰੇ, ਐਂਡ ਮਿਲਦੇ ਆਪਾਂ ਅਗਲੀ ਕਿਸੇ ਵੀਡੀਓ 'ਚ। ਤਦ ਤੱਕ ਲਈ ਚੰਗਾ।